إلهي كيف أدعوك وأنانا وكيف أكتو رجائي منك وأنت أنت إلهي إذا لم أسألك فتؤتني فمن ذا الذي أسأله فيؤتني إلهي إذا لم أدعوك فتستجيب لي فمن ذا الذي أدعوه فيستجيب لي إلهي إذا لم أتضر إليك فترحمني فمن ذا الذي أتضر إليه فيرحمني إلهي فكما فلقت البحر لموسى عليه السلام ونجيته أسألك أن تصلي على محمد وآله وأن تنجيني مما أنا فيه وتفرج عني فرجا عاجلا غير عاجل بفضلك ورحمتك يا أرحم الراحمين اللهم صل على محمد وآل محمد. ਸਾਡੇ ਚੋਂ ਹਰ ਬੰਦਾ ਹਰ ਸਾਂਸ ਦੇ ਨਾਲ ਮਕਰੂਜ਼ ਹੈ ਆਲੇ ਮੁਹੰਮਦ ਦੇ ਅਬਦੀ ਸਨਾਦ ਦਾ ਹਲ ਜਜ਼ਾਉਲ ਇਹਸਾਨ ਇਲਲ ਇਹਸਾਨ ਕਰਦਾ ਕਰੋ ਸਲਵਾਤ ਬਾਬਾ ਜ਼ੇ ਬੁਲੰਦ ਪੜ੍ਹੋ ਸਾਹਿਬਾਂ ਨਾਲ ਮੁਮਿਨੀਨ ਦੀ ਤਾਦਾਦ ਕਸੀਰ ਹੈ ਵਾਲੀਏ ਮਸ਼ਹਦ والی خراسان امام سامن غریباں دا ضامن میرا اٹھواں مولا پہ فرمیندے جڑا بندہ اپنے گناہ دے کفارے دے کیتے کچھ نہ کر سکد ہوئے اللہ اس بندے دے گناہ معاف کر دے سی اگر وہ بندہ ساری ذات تے کھلے چہرے نال درود پڑھدا رہوے اللہ أعوذ بالله من الشيطان الرجيم بسم الله الرحمن الرحيم الحمد لله الذي لا يبلغ مدحته القائلون صلوا ثم الصلاة والسلام على النبي الأمي الهادي المهدي كوكب دري احمد المكي ومحمد المدني صلوا عليه وسلموا تسليما سلام وعليه الطيبين الطاهرين المعصومين اما بعد بسم الله الرحمن الرحيم آج تن ساؤ انتل دن مسلا علی ابنا بی طالب سلوا نعرے تکبیر تعداد کثیر ہے باواز بلند نعرے تکبیر نعرے رسالت سارے بولو نعرے رسالت نعرِ حیدری آخری موالی تک حد بلند حیدری صلوات بر حسین علیہ السلام اللہم دعا ہے تاریک رات کو روز روشن اچ تبدیل کرنے والا خالق ساری عبادت قبول فرماوے سمندر دے درمیان پتھر دے پیٹ اچ
ਹਕੀਰ ਜੈ ਕੀੜੇ ਕੋ ਟਾਈਮ ਤੇ ਰਿਜ਼ਕ ਦੇਵਣ ਵਾਲਾ ਰਾਜ਼ਿਕ, ਮੋਮਿਨੀਨ ਕੋ ਆਪਣੇ ਸਿਵਾ ਕਿਸੇ ਦਾ ਮੁਹਤਾਜ ਨਾ ਕਰੇ। ਮਾਲਿਕ ਅੱਲਾ ਹੁਸੈਨ ਬਾਦਸ਼ਾਹ ਦੀ ਇੱਜ਼ਤ ਦਾ ਸਦਕਾ ਸਾਡੇ ਵਾਰਿਸੇ ਹਕੀਕੀ ਇਮਾਮ ਜ਼ਮਨ ਹੁਜਤੁਲ ਕਾਇਮ ਦਾ ਜਲਦ ਜ਼ਹੂਰ ਫਰਮਾ। ਇਰਾਕ ਯਮਨ ਔਰ ਸ਼ਾਮ ਦੇ ਮੋਮਿਨੀਨ ਕੋ ਮਾਲਿਕ ਦੁਸ਼ਮਨ ਤੇ ਫਤਿਹ ਨਸੀਬ ਫਰਮਾ। ਜਿਤਨੇ ਮੋਮਿਨੀਨ ਬੇਔਲਾਦ ਹਨ ਮਾਲਿਕ ਹਯਾਤੀ ਵਾਲੇ ਬਚਣੇ ਦੇਵੇ। ਜੋ ਤੰਗ ਦਸਤ ਹਨ ਮਾਲਿਕ ਗੁਰਬਤ ਦੂਰ ਫਰਮਾ। ਜੋ ਬਿਮਾਰ ਹਨ ਮਾਲਿਕ ਸਿਹਤ ਕੁਲੀਅਤਾ ਫਰਮਾ। ਸਭ ਤੋਂ ਅਹਿਮ ਦੁਆ ਮੰਗਦਾ ਪਿਆ ਮਾਲਿਕ, ਜਿਹੜੇ ਹਜ ਜ਼ਿਆਰਾਤ ਦਾ ਸ਼ੌਕ ਰੱਖਦੇ ਹਨ, ਮਾਲਿਕ 14 ਦਾ ਜ਼ਵਾਰ ਬਣਾ। ਜਿਹਨਾਂ ਹੁਣ ਆਮੀਨ ਨਹੀਂ ਆਖ, ਤੁਹਾਡੇ ਹਾਜ਼ਮੇ ਕੋ ਸਲਾਮ ਹੈ। ਮਾਲਿਕ ਅੱਲਾ ਇਰਾਕ ਯਮਨ ਔਰ ਸ਼ਾਮ ਦੇ ਜੁਮਲਾ ਮੋਮਿਨੀਨ ਕੋ ਦੁਸ਼ਮਨ ਤੇ ਫਤਿਹ ਨਸੀਬ ਫਰਮਾ। ਇਹਨਾਂ ਤਮਾਮ ਦੁਆਵਾਂ ਦੀ ਕਬੂਲੀਅਤ ਵਾਸਤੇ ਬਾਵਾਜ਼ੇ ਬੁਲੰਦ ਸਲਵਾਤ। ਖੁਸ਼ਕਿਸਮਤ ਹੈ ਕੌਮ ਸ਼ੀਆ, ਜੋ ਅੱਲਾਹ ਨੇ ਅਲੀ ਦੀ ਸੂਰਤ ਵਿੱਚ ਸਾਕੋ ਐਸਾ ਇਮਾਮ ਅਤਾ ਕੀਤਾ ਜਿਹੜਾ ਨਾ ਦਾ ਅਲੀ ਨਹੀਂ ਬਲਕਿ ਹੇ ਵੀ ਅਲੀ। ਤਵੱਜੋ ਹੈ ਮੇਰੇ ਪਾਸੇ ਬਾਈ, ਥੋੜ੍ਹਾ ਜਿਹਾ ਤਵੱਜੋ ਮੇਰੇ ਪਾਸੇ ਮਜਲਿਸ ਚੋ। ਕਦੀਮ ਅਜ਼ਾਦਾਰ ਬੈਠੇ ਹੋ, ਅਜ਼ਾਦਾਰੀ ਦਾ ਮਰਕਜ਼ ਹੈ। ਜਿਹੜਾ ਬੰਦਾ ਜ਼ਿਹਨੀ ਤੌਰ 'ਤੇ ਮਜਲਿਸ ਵਿੱਚ ਹਾਜ਼ਰ ਰਾਸੀ ਲੁਤਫਾ ਸੀ ਮਜਲਿਸ, ਐਸਾ ਇਮਾਮ ਅਤਾ ਕੀਤੇ ਜਿਹੜਾ ਨਾਂ ਦਾ ਅਲੀ ਨਹੀਂ ਬਲਕਿ ਹੇ ਵੀ ਨਹੀਂ। ਯਾਰ ਤਵੱਜੋ, ਅਲੀ ਹੇ ਵੀ ਅਲੀ ਦਾ ਮਤਲਬ ਮੈਂ ਕਰਨ ਲੱਗਾ, ਅਲੀ ਦਾ ਮਤਲਬ ਹੈ ਬੁਲੰਦ, ਜਾਂ ਬੁਲੰਦੀ ਕੋ ਅਲੀ ਆਖਦੇ। ਅਗਰ ਹਕੀਕੀ ਮਾਨੇ ਤਰਜਮਾ ਕਰਾਂ ਤਾਂ ਅਲੀ ਐਸੀ ਬੁਲੰਦੀ ਕੋ ਆਖਦੇ ਜਿਹਦਾ ਖੁਦ ਬੁਲੰਦੀ ਕੋਈ ਪਤਾ ਨਾ ਹੋਵੇ ਜੋ ਕਿਤਨੀ ਬੁਲੰਦ ਹੈ। ਤਵੱਜੋ ਮੇਰੇ ਪਾਸ, ਤਵੱਜੋ ਮੇਰੇ ਪਾਸ, ਐਸੀ ਬੁਲੰਦੀ ਜਿਹਦਾ ਖੁਦ ਬੁਲੰਦੀ ਕੋਈ ਪਤਾ ਨਾ ਹੋਵੇ ਕਿ ਉਹ ਕਿਤਨੀ ਬੁਲੰਦ ਹੈ। ਅਲੀ ਦਾ ਮਤਲਬ ਹੈ ਬੁਲੰਦ। ਅਲੀ ਜਿਸ ਮੁਕਾਮ ਤੇ ਜ਼ਾਹਿਰੀ ਤੌਰ ਤੇ ਨਜ਼ੂਲ ਕੀਤੇ, ਕੁਰਾਨ ਦਾ ਪਾਰਾ ਜਿੱਥਾ ਨਾਜ਼ਿਲ ਹੋਏ, ਕਾਬਾ ਯਾਨੀ ਕਾਬੇ ਦਾ ਮਤਲਬ ਵੀ ਬੁਲੰਦ, ਅਲੀ ਵੀ ਬੁਲੰਦ, ਕਾਬਾ ਵੀ। ਮੈਂ ਜਾਣ ਕੇ ਆਖੇ ਜੋ ਕੁਰਾਨ ਦਾ ਪਾਰਾ ਨਾਜ਼ਿਲ ਥੇ ਜੰਮਦੇ ਨਹੀਂ ਰਹਿੰਦੇ। ਜਿਹੜਾ ਬੰਦਾ ਨੰਬਰ ਲਾਵਣ ਉਹ ਸਿਰ ਹੀ ਹਲਾਈ ਰੱਖੇ ਤੇ ਨੰਬਰ ਹੀ ਲਈ ਰੱਖੇ, ਜਿਹੜੇ ਸੁਣਦੇ ਬੈਠੇ ਬੁਲੰਦੇ ਆਸੋ ਮੇਰੇ ਨਾਲ ਬਈ ਜੰਮਦੇ। ਮੈਂ ਆਪ ਹੀ ਆਦਾਂ ਜ਼ਿੰਮੇਦਾਰ ਘਰ ਦਾ ਫਰਦਾਂ, ਪੰਜ ਨਸਲਾਂ ਤੋਂ ਅਸਾਂ ਹੁਸੈਨ ਦੇ ਨੌਕਰ ਹੈ। ਮੈਂ ਕੋਈ ਹਾਦਸਾਤੀ ਤੌਰ 'ਤੇ ਬਣਾ ਹੋਇਆ ਜ਼ਾਕਰ, ਨਾ ਕਿਤਾਬ ਦਾ ਹੀ ਮੈਂ ਆਪ ਜ਼ਾਮੇ, ਨਾ ਹਵਾਲੇ ਦਾ ਹੀ ਮੈਂ ਆਪ ਜ਼ਾਮੇ, ਨਾ ਮੈਂ ਖੁਦ ਸਾਹਿਬ ਲਾਇਬ੍ਰੇਰੀ ਦੇ ਮਾਲਕ। ਜਿਹੜਾ ਬੰਦਾ ਜਾਗਦਾ ਬੈਠੇ, ਕਿਤਾਬ ਜਾਣੇ, ਹਵਾਲਾ ਜਾਣੇ, ਮੈਂ ਜਾਣਾ, ਸਰ ਚਾਵਣਾ ਦੇਖਣਾ ਮੇਰੇ ਪਾਸੇ। ਅਲੀ ਜਿੱਥਾਂ ਨਾਜ਼ਿਲ ਹੋਏ, ਨਹੀਂ ਤਾਂ ਕੋਈ ਮੈਂ ਸਮਝ ਨਾ ਸੀ। ਸੂਰੇ ਹਦੀਦ ਕੁਪੜ ਬੇਨਿਆਜ਼ ਪਿਆ ਫਰਮਾਇੰਦੇ, ਬਿਸਮਿਲ੍ਲਾਹ ਰਹਿਮਾਨ ਰਹੀਮ, ਵਾ ਅਨਜ਼ਲਨਲ ਹਦੀਦ ਫੀਹਿ ਬਾਸੁਨ ਸ਼ਦੀਦ ਵਾ ਮਨਾਫਿਆ ਲਿਨਨਾਸ, ਔਰ ਨਾਜ਼ਿਲ ਕੀਆ ਹਮਨੇ ਲੋਹਾ ਜਿਸ ਮੇਂ ਨਿਹਾਇਤ ਸਖਤੀ ਹੈ ਔਰ ਲੋਗੋਂ ਕੇ ਲੀਏ ਨਫਾ ਹੈ। ਸ਼ੀਆ ਸੁਨੀ ਕਦਾਂ ਕਹਿੰ ਡਿੱਠੇ ਵੀ ਆਸਮਾਨ ਤੋਂ ਗਾਡਰ ਨਾਜ਼ਿਲ ਥੀਆ ਹੋਵੇ, ਅੱਲਾ ਪਿਆ ਦੇ ਮੈਂ ਲੋਹਾ ਨਾਜ਼ਿਲ ਕੀਤਾ ਤੁਸਾਂ ਡਿੱਠਾ ਨਹੀਂ, ਕਿਹੜਾ ਲੋਹਾ ਹੈ? ਸ਼ੀਆ ਸੁਨੀ ਮੁਫਸਰੀਨ ਨੇ ਤਫਸੀਰ ਕੀਤੀ ਹੈ ਵੀ ਆ ਕੋਈ ਲੋਹਾ ਨਹੀਂ, ਅੱਲਾ ਦੀ ਕਾਇਨਾਤ ਇੱਕ ਆਸਮਾਨ ਤੂੰ ਇੱਕ ਅਲੀ ਦੀ ਤਲਵਾਰ ਜ਼ੁਲਫਿਕਾਰ ਨਾਜ਼ਿਲ ਥਈ ਆਈ। ਜਿਹੜਾ ਬੰਦਾ ਜੀਂਦਾ ਬੈਠੇ ਇਨਸਾਫ ਸ਼ਾਮਿਲ ਵੰਜ ਕਰੇ ਘਰ ਬਹਿ ਕੇ, ਉਹ ਜਿਨ੍ਹਾਂ ਦੇ ਹਥਿਆਰ ਨਾਜ਼ਿਲ ਥੀਵੇ ਨਾ ਆਪ ਜੰਮਦੇ ਨਹੀਂ ਰਹਿੰਦੇ। ਜਾਗ ਬੈ ਬਈ, ਜਾਗ ਬੈ ਬਈ, ਤਵਜੋ ਬਾਈ, ਤਵਜੋ ਹੈ ਜੀ। ਜਿਨ੍ਹਾਂ ਦੇ ਅਸਲੇ ਨਾਜ਼ਿਲ ਥੀਵੇ ਨੇ ਉਹ ਆਪ ਜੰਮਦੇ ਨਹੀਂ, ਉਹ ਆਪ ਹੀ ਨਾ। ਤਵੱਜੋ ਹੈ ਮੇਰੇ ਪਾਸੇ ਬਾਈ। ਅਲੀ ਦਾ ਮਤਲਬ ਵੀ ਬੁਲੰਦ। ਅਲੀ ਜਿਸ ਮਕਾਮ ਤੇ ਤਸ਼ਰੀਫ ਗਿਰਨਾ, ਕਾਬਾ, ਕਾਬਾ ਵੀ ਬੁਲੰਦ। ਜਾਗ ਕੇ ਬੇਨਿਆਜ਼ ਹੁਸੈਨ, ਅਲੀ ਵੀ ਬੁਲੰਦ, ਕਾਬਾ ਵੀ ਚਾਚਾ ਜੀ ਬੁਲੰਦ। ਅਲੀ ਜ਼ਿੰਦਗੀ ਵਿੱਚ ਸਵਾਰੀ ਕੀਤੀ ਹੈ ਮੋਹਰੇ ਰਿਸਾਲਤ ਦੀ,
ਜਿਹੜਾ ਬੰਦਾ ਜਾਗਦਾ ਬੈਠੇ ਮੋਹਰੇ ਰਿਸਾਲਤ ਤੋਂ ਬਈ ਬੁਲੰਦ ਸ਼ਾਇ ਹੈ ਕੋਈ ਨਾ, ਜਿਹੜਾ ਬੰਦਾ ਜਾਗਦਾ ਬੈਠੇ ਬੁਲੰਦਾ ਸੀ ਮੇਰੇ ਨਾਲ। ਅਲੀ ਵੀ ਬੁਲੰਦ, ਕਾਬਾ ਵੀ ਬੁਲੰਦ, ਮੋਹਰੇ ਰਿਸਾਲਤ ਸਭ ਤੋਂ ਬੁਲੰਦ ਜਿਹੜਾ ਬੰਦਾ ਜਾਗਦਾ ਬੈਠੇ। ਕਿਉਂ? ਮੋਹਰੇ ਰਿਸਾਲਤ ਹੀ ਬੁਲੰਦ। ਕਹਿੰਦਾ ਬਹਿ ਕੇ ਕੱਲੇ ਸੋਚਾ ਹੀ ਵੇ ਜੋ ਨਬੀ ਨੇ ਅਲੀ ਕੋ ਮੋਹਰ ਤੇ ਸਵਾਰ ਕਿਉਂ ਕਰਾਏ, ਜਿਹੜੇ ਬਾਹਰੋਂ ਚਿਟਕੇ ਲੱਗੇ ਬੈਠੇ ਵੇ। ਤੁਸੀਂ ਸੋਚਿਆ ਹੈ ਕਦੇ ਆਪਣੇ ਆਪ ਤੇ ਸਵਾਲ ਕਰਕੇ ਇਸਲਾਮ ਦੇ ਤਾਰੀਖ ਕੋਲ ਪੁੱਛਿਆ ਹੈ ਸਵਾਲ ਇਹੋ ਹੈ ਜੋ ਸਵਾਰ ਕਿਉਂ ਕੀਤਾ? ਅੱਗੇ ਸਹੀ ਬੁੱਤ ਉੱਚੇ ਉੱਚੇ ਹੈ ਨਾ, ਉਹ ਬੁੱਤ ਤਰੋੜਨੇ ਆਉਂਦੇ ਸੀ ਬੁੱਤਾਂ ਵਾਸਤੇ, ਤਰੋੜਨ ਵਾਸਤੇ ਅਲੀ ਕੋ ਸਵਾਰ ਕੀਤਾ ਸੀ? ਨਹੀਂ। ਆਪ ਇਨਸਾਫ ਨਾਲ ਦੱਸ, ਜਿਹੜਾ ਨਾਖੁਨ ਦੇ ਇਸ਼ਾਰੇ ਨਾਲ ਚੰਨ ਕੋ ਡੂ ਟੁਕੜੇ ਕਰ ਸਕਦਾ, ਆਈ ਬੁੱਤ ਕੋਈ ਢੇਰ ਉੱਚੇ ਹੈ? ਪਤਾ ਨਹੀਂ ਯਾਰ ਕਿਹੜਾ ਬੰਦਾ ਜਿਹੜਾ ਮਜਲੇ ਤੇ ਹਾਜ਼ਰ ਨਹੀਂ ਬੈਠਾ ਯਾਰ, ਜਿਹੜੇ ਹਾਜ਼ਰ ਬੈਠੇ ਤੇ ਨਹੀਂ ਤੋਲਦੇ ਬਾਈ ਬਾਈ, ਜਿਹੜਾ ਇੱਕ ਅੰਗੋਸ਼ਤ ਦੀ ਪੋਸ਼ਟ ਤੇ ਥਾਏ ਹੋਏ ਨਾਖੁਨ ਨਾਲ ਚੰਨ ਦੇ ਡੂ ਟੁਕੜੇ ਕਰ ਸਕਦਾ, ਬੁੱਤ ਕੋਈ ਢੇਰ ਉੱਚੇ ਹੈ? ਇਸ਼ਾਰਾ ਕਰਿਆ ਜਿਹੜਾ ਢਾਏ ਪਵੇ ਨਾ ਬੁੱਤ ਨਿਸਤੋੜਾ। ਅਲੀ ਕੋ ਸਵਾਰ ਕਿਉਂ ਕਰਾਇਸ? ਨਬੀ ਜਾਣਦਾ ਹਾ ਇੱਥਾਂ ਹੈ ਮੋਹਰੇ ਰਿਸਾਲਤ, ਹਰ ਬੰਦਾ ਚਾਹੁੰਦਾ ਜੋ ਮੈਂ ਮੂਹਰ ਦਾ ਬੋਸਾ ਖਿਲਣਾ। ਨਬੀ ਸੋਚਿਆ ਮੈਂ ਕਹਿਕੂ ਕਹਿਕੂ ਕੱਪੜਾ ਲਹਾ ਕੇ ਮੋਢੇ ਚੁਮੈਸਾਂ, ਨਬੀ ਨੇ ਇੱਥਾਂ ਅਲੀ ਦੇ ਪੈਰ ਮਸ ਕਰਾ ਕੇ ਦੁਨੀਆ ਕੋ ਐਲਾਨ ਕਰ ਛੋੜੇ, ਜਿਹੜਾ ਅੱਜ ਤੋਂ ਬਾਅਦ ਮੋਹਰ ਦਾ ਬੋਸਾ ਗਿਣਨਾ ਚਾਹੇ ਅਲੀ ਦੇ ਕਦਮ ਚ ਚੁੰਮੇ ਮੋਹਰ ਦਾ ਬੋਸਾ ਹੋ ਗਿਆ। ਓਏ ਹੋਏ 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 ਓਏ ਹੋਏ ਅਲੀ ਦਾ ਮਤਲਬ ਵੀ ਬੁਲੰਦ ਸਾਈ, ਅਲੀ ਵੀ ਬੁਲੰਦ, ਕਾਬਾ ਵੀ ਬੁਲੰਦ, ਮੋਹਰੇ ਰਿਸਾਲਤ ਵੀ ਬੁਲੰਦ। ਅਲੀ ਜਿਸ ਮਕਾਮ ਤੇ ਅੱਜ ਮਸਕਨ ਪਜ਼ੀਰ ਹਨ, ਯਾਨੀ ਨਜਫ, ਨਜਫ ਦਾ ਮਤਲਬ ਵੀ ਬੁਲੰਦ। ਅਲੀ ਵੀ ਬੁਲੰਦ, ਕਾਬਾ ਵੀ ਬੁਲੰਦ, ਨਜਫ ਵੀ ਬੁਲੰਦ, ਯਾਨੀ ਮੈਂ ਆਖਣ ਦਾ ਹੱਕ ਰੱਖਦਾ ਜਿਹੜਾ ਬੁਲੰਦੀਆਂ ਤੂੰ ਤਲੂ ਕਰਕੇ ਬੁਲੰਦੀਆਂ ਦੀ ਸੈਰ ਕਰੇ ਦਾ ਬੁਲੰਦੀਆਂ ਚ ਵੰਜ ਕੇ ਗਰੂਬ ਹੋਵੇ ਉਹ ਕਮਰੇ ਇਮਾਮਤ ਕੋ ਅਲੀ ਸਦੇ। ਜਿਹੜਾ ਬੰਦਾ ਜਾਗਦਾ ਬੈਠੇ ਕਮਰੇ ਇਮਾਮਤ ਕੋ ਅਲੀ ਸਦਾ ਵੈਂਦੇ। ਅਲੀ ਹੈ ਇਮਾਮਤ ਦਾ ਚਾਂਦ, ਇਮਾਮਤ ਔਰ ਵਿਲਾਇਤ ਦਾ ਚੰਨ ਹੈ ਮੇਰਾ ਮੌਲਾ। ਤੁਹਾਡੇ ਹੇ ਅਲੀ ਹੈ ਕਮਰ ਇਮਾਮਤ, ਯਾਨੀ ਇਮਾਮਤ ਕਾ ਚਾਂਦ, ਇੱਕ ਹੈ ਆਸਮਾਨ ਕਾ ਚਾਂਦ, ਅਲੀ ਹੈ ਇਮਾਮਤ ਔਰ ਵਿਲਾਇਤ ਕਾ ਚਾਂਦ। ਜਿਹੜਾ ਬੰਦਾ ਜਾਗਦਾ ਬੈਠੇ ਆਸਮਾਨ ਦੇ ਚੰਨ ਕੋ ਕਦਾਂ ਡਿੱਠਾ ਵੇ ਜਦੋਂ ਪੂਰੇ ਅਰੂਜ ਤੇ ਆਵੇ, ਯਾਨੀ 14 ਦੀ ਰਾਤ ਹੋਵੇ। ਬਾਈ ਜਾਨਕ ਮਖਲੂਕ ਹੈ ਜਿਹੜੀ ਸਾਰੀ ਰਾਤ ਚੰਨ ਕੋ ਭੌਂਕਦੀ ਹੈ, ਕੁੱਤਾ ਸਾਰੇ ਇਲਾਕੇ ਕੁੱਤੇ ਕੋਈ ਨਹੀਂ, ਅੱਛਾ ਪੂਰੀ ਪੂਰੀ ਰਾਤ ਕੁੱਤਾ ਚੰਦ ਮੂੰਹ ਕਰਕੇ ਭੌਂਕਦਾ ਰਹਿੰਦੇ ਸਾਰੀ ਰਾਤ। ਜੋ ਕੁੱਤਾ ਭੌਂਕੇ ਕਦਾਂ ਚੰਦ ਦੀ ਰੋਸ਼ਨੀ ਚ ਫਰਕ ਆਏ? ਆ ਤੇ ਕੋ ਮਾਸੂਮ ਦਾ ਫਰਮਾਨ ਸੁਣਾ ਮਾ, ਅਲੀ ਹੈ ਇਮਾਮਤ ਦਾ ਚੰਨ, ਜਿਹੜਾ ਆਸਮਾਨ ਦੇ ਚੰਨ ਕੋ ਭੌਂਕੇ ਉਹੀ ਕੁੱਤਾ ਹੁੰਦੇ। ਮਾਸੂਮ ਫਰਮੈਂਦੇ ਜਿਹੜਾ ਵਿਲਾਇਤ ਦੇ ਚੰਨ ਕੋ ਭੌਂਕੇ ਉਹੀ ਕੁੱਤਾ ਹੁੰਦਾ। ਜਾਗ ਬਈ ਯਾਰ, ਜਾਗ ਬਈ ਯਾਰ, ਜਾਗ ਬਈ, ਇੰਨੇ ਹੀ ਹੱਥ ਉੱਤੇ ਹੈਦਰੀ ਜੰਗ ਬਈ। ਜਿਹੜਾ ਇਮਾਮਤ ਦੇ ਚੰਨ ਕੋ ਭੌਂਕੇ ਉਹ ਵੀ ਕੁੱਤਾ ਹੁੰਦਾ, ਜਿਹੜਾ ਆਸਮਾਨ ਦੇ ਚੰਨ ਕੋ ਭੌਂਕੇ ਉਹ ਵੀ ਕੁੱਤਾ, ਜਿਹੜਾ ਇਮਾਮਤ ਦੇ ਚੰਨ ਕੋ ਭੌਂਕੇ ਉਹ ਵੀ ਕੁੱਤਾ। ਅਲੀ ਇਮਾਮਤ ਦਾ ਚੰਨ ਹੈ, ਇਹ ਅਲੀ ਦਾ ਉਹ ਨਾਂ ਹੈ ਜਿਹੜਾ ਅੱਲਾਹ ਕੋ ਇਹਦਾ ਪਸੰਦ ਆਏ, ਲਫ਼ਜ਼ ਏ ਅਲੀ। ਬਾਈ ਜਾਨ ਪੰਜਾਂ ਦੇ ਜਿਤਨੇ ਅਸਮਾਏ ਪਾਕ ਹਨ ਸਾਰੇ ਅੱਲਾ ਦੇ ਨਾਂ ਵਿੱਚੋਂ ਮੁਸ਼ਤਕ ਹਨ। ਮਸਦਰ ਜ਼ਾਤ ਕਿਬਰੀਆ ਹੈ, ਅਸਮਾਏ ਇਲਾਹੀ ਮਸਦਰ, ਮੁਸ਼ਤਕ ਹਨ ਪੰਜਾਂ ਦੇ ਨਾਂ। ਮਸਦਰ ਜਾਂ ਮੁਸ਼ਤਕ ਦੀ ਬੈਸ ਵਤ ਮੈਂ ਕਿਵੇਂ ਕਰੇ ਸਾਂ, ਦਾਮਨ ਵਕਤ ਦੀ ਉਸਤ ਨਹੀਂ, ਮਖਸੂਸੀ ਹੈ ਸਫ਼ਰ ਕਰਨੇ ਚਾਚਾ ਪੁਰਾਣੇ ਸੁਣਨ ਵਾਲੇ ਬੈਠੇ ਵੇ। ਮਸਦਰ ਇਨ ਅਸਮਾਏ ਇਲਾਹੀ, ਮੁਸ਼ਤਕ ਇਨ ਪੰਜਾਂ ਦੇ ਨਾਂ। ਜਿਹੜਾ ਬੰਦਾ ਜਾਗਦਾ ਬੈਠੇ ਅੱਛਾ ਜਿਤਨੇ ਅਸਮਾ ਹਨ ਪੰਜਾਂ ਦੇ,
اللہ نے اپنے ناموں وچ لکھتے ہیں، اللہ دے حبیب دے نور نے ظہور کیتے. اللہ فرمائے میرا حبیب میں محمود ہوں، تیرا نام محمد پیا رکھدا. توجہ راوے بھائی، توجہ راوے بھائی، توجہ. میں محمود ہوں، تیرا نام محمد پیا رکھدا. اج جڑی بی بی دے یوم شہادت ہے، میری سین دا نام سیدہ دا آواز قدرت ہی ہے، میری خاص کنیز. میں فاطر السماوات والارض ہوں، تیرا نام سیدہ پیا رکھدا. اوے ضروری نہیں جو میں نام چاہاں تے تو سنے یار، جاگ بہ دیا دے اس. میں فاطر السماوات والارض ہوں، تیرا نام سیدہ پیا رکھدا. وقت حسن دی آمد تھی، مالک فرمایا میں محسن ہوں، تیرا نام حسن پیا رکھدا. ہر بندہ بولے سی یار، ہر بندہ بولے سی یار. کربلا دے نواب دی آمد تھی، آواز قدرت ہی ہے، میں قدیم الاحسان ہوں، تیرا نام حسین پیا رکھدا. پتہ نہیں علی نال کیڑا پیار ہے، آپ محمود آ نہ محمد، آپ فاطرہ نہ سیدہ، آپ محسن نہ حسن، آپ قدیم الاحسان نہ حسین. پتہ نہیں علی نال کیڑا پیار ہے. اللہ کو جدا علی دنیا تے آئے، اللہ خوش تھی کیا کہ او میرا بانا تیرا نہ ہی علی ہے، میں اللہ ہی علی ہاں. جڑا بندہ جاگدا بیٹھا ہے، جڑا جاگدا بیٹھا ہے، جڑا جاگدا بیٹھا ہے، تو سمجھ ہے میرے پاس بھائی. میں اے میرا بندہ، میں آپ بھی علی ہوں، تیرا نام بھی علی پیا رکھدا. لفظ علی اللہ کو، اور اللہ علی کو ولی بنائے تو اللہ بنائے، علی کو ولایت دیتی ہے تو خود اللہ دیتی ہے. علی دی ولایت دا اعلان مصطفیٰ نے اس وقت تک نہیں کیتا جب تک آرڈر اللہ نہیں دیتے. اللہ دی طرفوں آرڈر جاری تھین تا ولایت علی دا اعلان تھے. جڑا بندہ جاگ دا بیٹھے، ولایت دا اعلان تنا تھے جنا اللہ آکھے. علی کو بنائے خود اللہ، دنیا کوشش کرے تا علی کو بنا نہیں سکدی، لکھاں کتے بھونکن وجے تا علی کو گھٹا نہیں سکدے. توجہ میرے پاس، توجہ میرے پاس. لکھاں کتے بھونکن، اللہ دے نبی دے کول ایک انگوٹھی آئی، انگوٹھی تیری ساری زبان جو مندری آکھا سرے کیے تھے نگینے تے نبی دا ایک نقش آئی یہ انگوٹھی دے، نقش تھی آئی آئی، کندہ تھی آئی آئی، لا الہ الا اللہ. ایک دن زہرین دی نماز پڑھ کے اللہ دے نبی نے انگوٹھی دیتی مولا علی کو، یا علی یہ انگوٹھی پکڑو، میں اپنی پسندیدہ عبارت، اپنی پسند دی تحریر اتے لکھائی ہے لا الہ الا اللہ. یا علی میں تو ہاں کو اختیار پیا دینا، لا الہ تو بعد جیڑی جیڑا جملہ تو ہاں کو پسند ہوئے لا الہ دے تلے نقش کرو. شجاعت پورا لیں میں نے ای ممبر دے پہلا چانس ہے، میرا زندگی اچ ممبر تے پہلا موقع نہیں. کچھ بندے پتہ نہیں کیا کیوں، میں کو نہیں پتا، بے توجہ بیٹھے کرن دے. کوئی بندہ تھکا بیٹھا ہوئے تو اٹھی بنجے. سارے خاندان کو اللہ نے وہ عزت عطا کیتی ہے، نہ کہیں دے گھٹا ون نال گھٹ دیئے، نہ تیری بے توجہ نال میں ذاکری تو گھٹ ونجنے. میں کو نہیں پتا کیڑا بندہ کہیں دا سکھایا ہویا بیٹھے تھی، ایڈا سڑی کبیرے دا بیٹھے. ذہنی طور تے مجلس ہی حاضر بے، میں مجلس کھڑا پڑ دا. سرچہ دیکھ میرے پاس ہے، یا علی پسند دی تحریر لکھاؤ. علی بادشاہ گئے نقاش کو انگوٹھی دیتی، فرمایا علی نے حکم لیتا، یعنی میں کو مصطفیٰ نے اختیار لیتے، اندے اتنے لکھا ہوئے لا الہ الا اللہ. علی فرمائے دے نقاش اندے تلے میں کو نقش کر دے محمد الرسول اللہ. توجہ میرے پاس یار، توجہ میرے پاس. اندے تلے میں کو نقش کر دے محمد الرسول اللہ. سر چاونا دیکھنا میرے پاس، محمد الرسول اللہ. نقاش نے کہا یا علی کل انگوٹھی تیار ہو سی، دوسرا دن ہویا انگوٹھی تیار، لا الہ الا اللہ دے تلے محمد الرسول اللہ لکھی گئی. علی انگوٹھی چاہی، اجرت لے کے واپس آئے، محمد مصطفیٰ کو انگوٹھی واپس کی تھی.
ਅੱਲਾ ਦੇ ਨਬੀ ਨੇ ਤਹਰੀਰ ਪੜ੍ਹੀ ਤੇ ਨਬੀ ਮੁਸਕਰਾ ਪਏ। ਨਮਾਜ਼ਾਂ ਪੜ੍ਹ ਕੇ ਰਾਤੀ ਫਾਰਿਗ ਹੋ ਕੇ ਅੱਲਾ ਦੇ ਨਬੀ ਬਿਸਤਰੇ ਇਸਤਰਾਹਤ ਤੇ ਸਮ ਗਏ। ਤਹੱਜਦ ਦੀ ਨਮਾਜ਼ ਦੇ ਟਾਈਮ ਨਬੀ ਨੇ ਇਰਾਦਾ ਕੀਤਾ ਜੇਬ ਵਿੱਚੋਂ ਕੱਢ ਕੇ ਅੰਗੂਠੀ ਪਾਵਾਂ, ਤੇ ਇਰਾਦਾ ਕੀਤਾ ਨੇ ਤਜਦੀਦ ਦੇ ਵਜ਼ੂ ਕਰਨ ਦਾ। ਅੰਗੂਠੀ ਪਾ ਕੇ ਡਿੱਠਾ ਨੇ ਤਾਂ ਅੰਗੂਠੀ 'ਚ 71 ਦਾ ਇਜ਼ਾਫਾ ਲਿਖ ਪਿਆ ਹੀ ਲਾ ਇਲਾਹਾ ਇਲੱਲਾ ਮੁਹੰਮਦ ਰਸੂਲੁਲਾ ਤਲੇ ਇਜ਼ਾਫਾ ਹੈ ਅਲੀ ਵਲੀ ਉੱਲਾ। ਤਵੱਜੋ ਭਾਈ, ਤਵੱਜੋ ਭਾਈ, ਤਵੱਜੋ ਮੇਰੇ ਪਾਸ ਰਵੇ, ਤਵੱਜੋ ਮੇਰੇ ਪਾਸ ਯਾ ਅਲੀ ਤਲੇ ਇਜ਼ਾਫਾ ਹੈ ਬਾਈਜਾਨ ਅਲੀ ਵਲੀ ਉੱਲਾ। ਅੱਲਾ ਦਾ ਨਬੀ ਹੈਰਾਨ ਪਰੇਸ਼ਾਨ ਵੀ ਅੰਗੂਠੀ ਉੱਠੇ ਨੇ, ਮਾਲਿਕ ਇਹ ਕਿਆ ਰਾਜ਼ ਹੈ? ਮੈਂ ਕੋ ਪਸੰਦ ਆਈ ਮੈਂ ਲਾ ਇਲਾਹ ਲਿਖਵਾਏ, ਅਲੀ ਕੋ ਪਸੰਦ ਆਈ ਜੁਮਲਾ ਮੁਹੰਮਦ ਰਸੂਲੁਲਾ ਲਿਖਾ ਗਏ। ਮਾਲਿਕ ਇਹ ਲਿਖਵਾਇਆ ਕਹਿ ਨਹੀਂ ਅਲੀ ਉਨ ਵਲੀ ਉੱਲਾ ਹਾਈ ਜੇਬ ਵਿੱਚ ਮੇਰੀ ਅੰਗੂਠੀ, ਇਹ ਅਲੀ ਉਨ ਵਲੀ ਉੱਲਾ ਰਾਤੀ ਜੇਬ ਵਿੱਚ ਕਹਿ ਲਿਖੇ। ਜਿਬਰੀਲ ਆ ਕੇ ਕਦਮ ਬੋਸੀ ਕੀਤੀ, ਅੱਲਾ ਸਲਾਮ ਪਿਆ ਦਿੰਦਾ, ਸਲਾਮ ਦੇ ਬਾਅਦ ਅੱਲਾ ਪਿਆ ਦੇ ਹਬੀਬ ਖਬਰਾਂ ਨਹੀਂ, ਜਿਹੜਾ ਕੋਈ ਤੈ ਕੋ ਪਸੰਦ ਆਈ ਤੈ ਲਿਖਾ, ਜਿਹੜਾ ਕੁਝ ਅਲੀ ਕੋ ਪਸੰਦ ਆਈ ਅਲੀ ਲਿਖਵਾਏ। ਅਲੀ ਉਨ ਵਲੀ ਉੱਲਾ ਮੈਂ ਅੱਲਾ ਦੀ ਪਸੰਦ ਆਈ ਰਾਤ ਮੈਂ ਅੱਲਾ ਲਿਖਾ ਛੋੜੇ। ਜਾਗ ਬਾਵੇ ਬਈ ਜਾਗ ਬਾਵੇ ਤੋ ਜੀ ਹੈ ਭਾਈ ਅਲੀ ਉਨ ਵਲੀ ਉੱਲਾ ਮੈਂ ਅੱਲਾਹ ਦੀ ਪਸੰਦ ਆਈ, ਅੱਲਾਹ ਨੇ ਲਿਖਾ ਛੋੜੇ ਅਲੀ ਉਨ ਵਲੀ ਉੱਲਾ। ਅਲੀ ਕੋ ਵਿਲਾਇਤ ਦਿੱਤੀ ਹੈ ਤਾਂ ਖੁਦ ਅੱਲਾ ਦਿੱਤੀ, ਅਲੀ ਕੋ ਇਮਾਮਤ ਔਰ ਵਿਲਾਇਤ ਦਾ ਅਹੁਦਾ ਅਤਾ ਕੀਤੇ ਤਾਂ ਅੱਲਾ ਕੀਤੇ। ਕਿਸੇ ਦੇ ਘਟਾਵਣ ਨਾਲ ਫਜ਼ਾਇਲ ਅਲੀ ਘਟਦੇ ਨਹੀਂ, ਕਿਸੇ ਦੇ ਵਧਾਵਣ ਨਾਲ ਅਲੀ ਵੱਧਦਾ ਨਹੀਂ। ਮਕਾਮ ਉਹ ਹੀ ਜਿਹੜਾ ਅੱਲਾਹ ਤਾਕ ਕਰ ਛੋੜੇ। ਅੱਲਾਹ ਨੇ ਇੱਜ਼ਤ ਬਹੁ ਦਿੱਤੀ, ਉਮਤ ਨੇ ਮਸਾਇਬ ਬਹੁ ਦਿੱਤੀ। ਮਸਾਇਬ ਦਾ ਦਿਨ ਨੇ ਬਸ ਇਬਾਦਤ ਕੋ ਮੁਕੰਮਲ ਕਰਨ ਦੀ ਖਾਤਰ ਅਲੀ ਬਾਦਸ਼ਾਹ ਦੇ ਫਜ਼ਾਇਲ ਨੇ ਇੱਕ ਜੁਮਲਾ ਪੜ੍ਹੇ ਤਾਂ ਕਿ ਇਬਾਦਤ ਮੁਕੰਮਲ ਹੋ ਜਾਏ। ਉਮਤ ਨੇ ਦੁੱਖ ਬੜੇ ਦਿੱਤੇ ਜਿਨ੍ਹਾਂ ਦਾ ਜ਼ਹਿਨ ਮਜਲਿਸ ਵਿੱਚ ਅੱਖ ਜਾਣੇ ਸ਼ਾਮ ਦੀ ਥੱਕੀ ਹੋਈ ਬੀਬੀ ਜਾਣੇ। ਦੋ ਦੁੱਖ ਸੀਆਂ ਕੋ ਕਬਰ ਦੀਆਂ ਕੰਧਾਂ ਤਈ ਨਾ ਭੁੱਲ ਸਨ, ਮਾਂ ਦਾ ਦਰਬਾਰ ਵਿੱਚੋਂ ਵਲਣਾ, ਧੀ ਦਾ ਬਾਜ਼ਾਰ ਵਿੱਚ ਵੰਜਣਾ। ਸ਼ਾਬਾ ਸ਼ਾਬਾ ਸ਼ਾਬਾ, ਮੈਂ ਲਖਵਾ ਰੱਖਾਂ ਬਈ। ਦੂ ਦੁੱਖ ਸ਼ੀਆ ਕੌਮ ਕੋ ਕਬਰ ਤਈ ਡਾਡਾ ਨਾ ਭੁੱਲ ਸਨ, ਮਾਂ ਦਾ ਦਰਬਾਰ ਵਿੱਚ ਵਲਣਾ, ਬਾਜ਼ਾਰ ਵਿੱਚ ਵੰਜਣਾ। ਔਰ ਕਰਬਲਾ ਤੇ ਮਦੀਨੇ 'ਚ ਫਰਕ ਹੀ ਹੋਏ, ਤ੍ਰੈ ਜਮਾ ਦੀ ਉਸਾਨੀ ਔਰ ਡਾਹ ਮੁਹਰਮ ਵਿੱਚ ਫਰਕ ਹੀ ਹੋਏ। ਜਿਹੜੇ ਮਾਤਮੀ ਬੈਠੇ ਵੇ ਡਾਹ ਮੁਹਰਮ ਕੋ ਮਾਵਾਂ ਦੇ ਸਾਹਮਣੇ ਪੁੱਤਰ ਕੁੱਠਣ, ਤ੍ਰੈ ਜਮਾਤੀ ਉਸਾਨੀ ਉਹ ਨਹੀਂ ਹੈ ਜਿਹਨਾਂ ਪੁੱਤਰਾਂ ਦੇ ਸਾਹਮਣੇ ਮਾਂ ਕੁੱਠੀ। ਮੈਂ ਲਖਵਾਰ, ਮਾਂ ਦੀ ਸ਼ਹਾਦਤ ਨਹੀਂ ਹੈ ਨਾ, ਬਤੂ ਦੀ ਸ਼ਹਾਦਤ ਹੋਈ, ਵਫਾਤ ਨਹੀਂ ਹੋਈ, ਲੁੱਟੀ ਗਈ ਹੈ ਮੁਹੰਮਦ ਦੀ ਧੀ। ਜਿਹੜੇ ਮਾਤਮੀ ਬੈਠੇ ਵੇ ਮਾਵਾਂ ਧੀਆਂ ਦੀ ਕਿਸਮਤ ਹੀ ਆਪਣੀ ਹੈ, ਮਾਂ ਦੇ ਹਿੱਸੇ 'ਚ ਦਰਬਾਰ ਆਏ, ਧੀ ਦੇ ਹਿੱਸੇ 'ਚ ਦਰਬਾਰ ਆਏ। ਜਿਗਰ 'ਤੇ ਹੱਥ ਰੱਖੇ, ਨਿਤ ਮਸਾਇਬ ਉਹਨੇ ਸੁਣਦਾ ਰਹਿੰਦਾ ਨਾ, ਜਿਹੜੀ 18 ਫੇਰਾਵਾਂ ਦੀ ਭੈਣ ਆਈ, ਅੱਜ ਉਹਦੀ ਸ਼ਹਾਦਤ ਦੇ ਨਿਮਾਰ ਹੈ ਜਿਹਦਾ ਫਿਰਾ ਕੋਈ ਨਾ, ਜਿਹੜੀ ਆਦੀ ਕਾਸ਼ ਅੱਜ ਮੇਰੇ ਕੋਈ ਫਿਰਾ ਹੋਵੇ। ਆ ਲਖਵਾਰ ਲਖਵਾਰ ਜਾਈ ਜਾਂਦੇ ਪਰਦਿਓ ਨੀ, ਮੈਂ ਲਖਵਾਰ ਰੱਖ, ਮਾਂ ਦਾ ਫਿਰਾ ਕੋਈ ਨਾ, ਮੈਂ ਲਖਵਾਰ, ਮਾਂ ਦਾ ਫਿਰਾ ਕੋਈ ਨਾ, ਧੀ ਦੇ 18 ਫਿਰਾ ਹੈ। ਜਿਗਰ 'ਤੇ ਹੱਥ ਰੱਖੋ ਤਾਂ ਅਗਲਾ ਜੁਮਲਾ ਆਖਣ ਚਾ, ਜਿਹੜੇ ਮਾਤਮੀ ਜਵਾਨ ਬੈਠੇ ਵੇ ਰੱਖੇ ਜਿਗਰ 'ਤੇ ਹੱਥ, ਜਿਹਦਾ ਫਿਰਾ ਕੋਈ ਨਾ, ਮੁਸਲਮਾਨਾਂ ਉਹ ਕੋ ਦਰਵਾਜ਼ੇ 'ਤੇ ਆ ਕੇ ਮਾਰ ਰਹੇ, ਅਤੇ ਜਿਹਦੇ 18 ਫਿਰਾ ਆਏ ਉਹ ਕੋ ਹਰ ਬਾਜ਼ਾਰ 'ਚ ਮਰੇਂਦੇ ਰਹੇ। ਆਦੀ ਰਹੀ ਹੈ ਨਾ ਮਾਰੋ, ਮੈਂ 18 ਫਿਰਾਵਾਂ ਦੀ ਭੈਣਾ, ਮੈਂ ਗਾਜ਼ੀ ਦੀ ਭੈਣਾ, ਮੈਂ ਅਲੀ ਦੀ ਧੀ। ਲਖਵਾਰ ਸ਼ਰਮਾ ਕੇ ਨਹੀਂ ਰੋਵਣਾ, ਹਰ ਬੰਦਾ ਹਾਏ ਕਰ ਕਰੋ ਸੀ, ਮੈਂ ਲਖਵਾਰ ਨਹੀਂ ਆਉਂਦੇ ਪਰਦੇ, ਮਾਂ ਦਾ ਫਿਰਾ ਕੋਏ ਨਾ। ਔਰ ਸ਼ੀਆ ਕੌਮ ਨਾ ਰੋਵਿਆ, ਹੁਸੈਨ ਦੀ ਸ਼ਹਾਦਤ ਦੇ ਬਾਅਦ ਅਗਰ ਉਮਤ ਰੁਕ ਵੈਂਦੀ ਤਾਂ ਪਰਦਾਦਾਰਾਂ 'ਤੇ ਜ਼ੁਲਮ ਨਾ ਥੀਂਦੇ। ਜਿਹੜੇ ਮਾਤਮੀ ਬੈਠੇ ਵੇ ਲਾਸ਼ਾਂ 'ਤੇ ਘੋੜੇ ਨਾ ਭੱਜਦੇ ਨਾ। ਸ਼ੀਆ ਕੌਮ ਕਦੇ ਹੀ ਨਾ ਰੋਵਿਆ,
جڑے ماتمی بیٹھے میں درجات بلند ہو میں میرے بزرگ ملک فدا حسین شنیر دے سائیں دے سائے تلے ہو میں انہوں نے ایک لفظ ہے عرب دے ایک رواج پڑھ دے ہیں میری مجلس سے کوئی سردار بیٹھے تو جگر تے ہاتھ رکھ سی سرداراں کو سرداراں دے درد وڈے آن دن ڈھیر بیٹھے ہو سن جڑے ماتمی بیٹھے ہوئے نا عرب دے امیر گھراں دا رواج آئی وڈے امیر گھر اگر کہیں وڈے امیر دے پوتر دی شادی ہوئے آنا اس گھر دے پردہ دار سونے اور چاندی دے زیور نویں بنوائیں دے ہیں وات جڑا جوان دی بارات چڑھن لگے آنا کیونکہ وڈے امیر ہوندے ہیں نا پرانے زیور لہا کے کمیوں کو ویل گنا میں نا نویں زیور پا کے بارات دے نال ٹرے نا ڈاڑے اور ہم پڑھ دے راندے ہیں یار ہندہ نہیں نپار ہندے آئے حسین دے اکبر دی جنگ ٹرئیے علی دیاں دھیاں پرانے زیور لہا کے اکبر دے کمیاں کو ویل گنائے نویں زیور لکھوار لکھوار جی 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 میں لکھوار رکھ انجائیں دے میں لکھوار رکھ علی دیاں جائیں پرانے زیور لہا کے اکبر دے کمیاں کو ویل گنائے نویں زیور اکبر دی شادی دے پا کے دھی علی دی ٹر پئی شام دے پاسے شام تائی پاند کوئی سوکھا نہیں سوکھا نہیں بال جھڑے نہ اٹھن تو جڑے مات میں بیٹھے میں ماما ڈہ دیا نا میں نا جنا اکھی تو اولے تھی ونجے نا کربلا تو ڈہ کے آکھے نا باس حسن جھولیاں چھنڈ کی ویندی ہیں قضیے کیویں تھائیں سیدن دے شام تائیں کیویں قضیے تھائیں جڑے مات میں بیٹھے وے سارے گھر دا شاگر دے جھنیر خاندان دا شاعر اہل بیت سریکی دا عظیم آسمان قامت شاعر جن نام بشیر حسین غمخار غمخار لکھے کیا ہوا دے کربل تو گھن کے شام تونی این حد تائیں وقت ستیندہ گئے جیڑا مہری اٹھ تو بال جھنے او کو پچھلا اٹھ لتڑیندہ گئے شاباش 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 یہ بڑھنے پہ یہ کربلا بھی میں لکھوارا کربل تو گھن کے شام تونی این حد تائیں وقت ستیندہ گئے جڑا مہری اٹھ تو بال جھڑے او کو پچھلا اٹھ لتڑے دا گئے اس رنگ نالے قضیے تھے شام دے باہروں آ کے رکے این بغیرت دا لکھو یا خط ملے سجاد محمل روک پرددار لہا اجا استقبال دی تیاری مکمل نہیں تھی ادب نال گزران تائیں لکھے جو اجا پھول نہیں آئے اجا پھول نچھاور کرنا لے تیار نہیں تھے جانیونی اکبر دی کئی آدھی ترائے نہیں کھڑے رہے کئی آدھن ترائے گھنٹے کھڑے رہے میں آدھن ترائے نہیں نہ ہوں من بھا میں ترائے گھنٹے کیوں نہ ہوں من نہیں ترائے گھنٹے نہ ہوں من بھا میں پانچ منٹ ہوں من رکی تالی دی دھی یہ اے او بی بی رکی اے جڑی مسلح تائیں ونیا دائیں دا سہارا گنیا سارے خاندان نے دنیا تو ہٹ کے ذاکر کیتی ہے اس توقیر آل محمد پڑھ کے مسائب پڑھ دیا ہے او شالا دین آوے جنا عزت اہل بیت بنا کوئی حرف بنا آکھڑے توہین اہل بیت کدھی نہیں کیتی نہیں پڑھا کدھی سخت ادب نال پڑھن دے آدھی ہیں ایک جملہ سنو پرانے ذاکر جڑے گزر گئے ہیں نا ایک جملہ پڑھ دے راندے ہیں جو گوڑیاں تو اتے اٹھ نظر نہیں ناندے او سچا دے ہیں آج آلے جھوٹ بولین دن او سچا دے ہیں جو گوڑیاں تو اتے اٹھ نظر نہیں ناندے سچا دے ہیں توڑے بازاریں چ رلیے توڑے شرابی نال بولیے علی دی دھی دا پردہ محفوظ ہے پردہ علی دی دھی دا اکسو عمران آکھے پردہ محفوظ ہے آتے کو میں حمالیت وزنی دلیل دے ماں جیڑے ماتمی بیٹھے گئے شیعہ سنی مورخین نے لکھے نا جو علی دی دھی جب نہیں خطبہ پڑھے جب نہیں شرابی نال بولی یہ بولی بابے دے لہجے جے کنا ذہن اچھ سوچا ہی وی بابے دے لہجے جے مستور تھی کہ مرد لہجہ آپ انصاف کریں جہن دے لہجے دے اللہ پردہ رکھا ہائی کیا ہوں دے چہرے دا پردہ کوئی نہ پردہ ہائی پردہ بنایا کہے ہیں انتظام بھرا کر چھوڑا ہی پردے دا کیڑے انتظام ہیں جڑے ماتمی میں چھوے انتظام کیڑا ہے پہلا انتظام ہی بھرا قرآن پڑھدا ہی میں کو نوے لفظ تو نہیں کھڑا دا میں مسائب کھڑا پڑھدا میں دھی دا بازار پیا پڑھدا بھرا قرآن پڑھدا ہی بھین دا پردہ بچدا ہی دوسری روایت صحابی رسول ہے
یاد جنہ شام دا داخلہ تھی ہے نا تے میں داخل تھی ہاں بازار یاد جنہ پہلا محمل بازار اچھ نہیں آیا ایک حق لئی ہے یا اہل شام غزو ابسارکم اکھن جھکیاں کرو علی دیاں دھیاں دے محمل آ گئے یا دے میں پوچھے بندے خدا کون ہے جڑا بازار ہے پردے بنے دا نے اونچی آواز آئی ہے میرے کو سنیان میں بشر نہیں میں ظافر جن اکبر دے بابے میری ڈیوٹی لائی آئی شام دے بازار رہے جو میری بہنا دے پردے بنے دا شاباش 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 جائیں اندے پردے ہوں میں میں لکھوا رکھ اکبر دے بابے میری ڈیوٹی لائی آئی میری بہنا دے پردے بنے دا آویں آواز آندے ہوں دا پردہ بنا بنایا جہاں ملائکہ تو پردے اس رنگ نال پہلے بازار عبور کی تس مل ممبر دی قسم بازار عبور کر کے اتھا کھڑیے جتھا نئے سامنا نئے سامنا کجا شرابی دے دربار کجا علی دی مریم دی سردار دی ہر بندہ شامل ہو سی ہائے زمین تو ستار ہاں زینے اچا دشمن خدا دا تخت بے شمار اس اے بے غیرت تخت بیٹھے کھبے پاسے کرسیاں تے مختلف ملکاں دے وفد نمائندے بیٹھن سفیر روم حبش تو آیا ہویا وفد انڈیا دے ایلچی تیں سن چھوڑے حبش او خطہ ہائی جتا فضا حکومت کریں دی آئی آج ریایہ کرسیاں تے بیٹھی ہے فضا سید زادیاں دے رلے ان کھڑی ہیں اوکھی جنہ ماتمی بیٹھے ہوئے سامنے او تب کہے جنہ کربلا اچ میری سین دا باغ اجاڑا ہے اس پاسے کھڑے نہ مخدرات عصمت ترتیب کیڑی میں ادب نال پڑھن دا دیاں سارا دے اگوں سیدان دی سید مزاج کنیز کھڑی ہے سیدان دی سید مزاج کنیز فضا دی کنڈ تے متھے علی دی عالمہ غیر معلمہ دی دا علی دی عالمہ دھی دی کنڈ تے متھے علی دی بے اولاد دھی دا حیاتی ہوئی بی بی دی کنڈ تے متھے غازی دی حصے دی بھین دا عباس دی بھین دی کنڈ تے متھے قاسم دی پاک اممہ دا قاسم دی اممہ دی کنڈ تے متھے اکبر دی ماں دا دادا اکبر دی ماں دی کنڈ تے متھے اصغر دی ماں دا اصغر دی ماں دے سجو نال معصومہ کھڑی روندی ہے پچھو بے پردہ دارن پچھو مانیاں کھڑی نے اے دربار دی ترتیب تے فضا ہے نا ایتھا کھڑی فضا دے نال سجاد رات کھڑا روندا فضا بنی کھڑی ہے علی دی دھی دا پردہ میری سین دے پردے ہی دو ہیں جڑے روندے بیٹھے ہوئے ایک امیری دا پردہ ہے بھی غریبی دا پردہ ہے امیری دے پردے دا نا عباس ہے غریبی دے پردے دا نا فضا ہے یہ توجہ ہی پرانے ذاکر پردے راندے نے وچ مدینے دے بی بی دی ماں بن گئی کربلا آ گئی تاں بھرا بن گئی پہنچ گئی جان شرابی دے دربار وچ اتھاں زینب دے سر دی رضا بن گئی شاباش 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 میں لکھوا رکھ فضا پردہ بن کے کھڑی اور لے پاسو سجاد کھڑن تے نال اور لے پاسو باکر اے تخت بغیرت دا اے اتھاں مخدرات عصمت سامنے قاتل اتھا سفیر اے دربار دی ترتیب فضا کھڑی ہے کتاب دا نام ہے اسرات الفلاح مصنفہ مولوی غلام علی لنگا انیس پنجاب بکھر والے بہت بڑے جنہ فرش وچھا اندا کری دے 1940 چ انہاں دی کتاب چھپی ہے ملتان تو شبیر اینڈ سن والا چھاپی آئی جڑے ماتمی بیٹھے ہوئے نا وہ لکھ دے پئے انسانی فطرت ڈھیر دیر بندہ پیران دے باہر کھڑے نا تو اج بندہ تھک لیندے ان پیر رکھ کے کھڑ نہیں سکدا تقاضے بشریت وات جڑا بندہ تھک دے پیرن کو ساہی دیون دی خاطر ایک قدم رکھ دے بھی اچھیں دے ایک رکھ دے بھی اچھیں دے او لکھ دے پین 9 گھنٹے دی ہائی پہلی پیشی انہا 9 گھنٹے ہیں چا ہر پردادار قدم رکھے بھی ہیں چاہے بھی ہیں او ادن قربان فضا تیرے حوصلے تو فضا جتھا قدم رکھے نا کانہم بنیانم مرسوس لوہے دی دیوار بن گئی ہے جدہ پیرہ تے سو جائی ہے بیمار دی رت ودی ہے دادی پتر مری پیر چا پیر سن گئے دی اچھا وین کر کے آدھی ہے دادی مری کی میں چاہاں میرے پیرہ دے پچھو علی دی دھی دے پیر
ਅਦੀ ਅੱਲਾਹ ਚਾਹੁੰਦੀ ਕਹੇ ਸ਼ਰਾਬੀ ਦੀ ਨਿਗਾਹ ਲਖਵਾਰ ਲਖਵਾਰ ਇਹ ਹੁਣ ਰੋਣੇ ਹੋ ਜਿਵੇਂ ਤੁਹਾਡੇ ਤੇ ਰੋਣ ਦੀ ਅਤਾ ਹੈ ਮੈਂ ਲਖਵਾਰ ਇਹ ਹੁਣ ਹਰ ਬੰਦਾ ਸ਼ਾਮਿਲ ਮੈਂ ਲਖਵਾਰ ਹਰ ਬੰਦਾ ਸ਼ਾਮਿਲ ਹੋ ਸੀ ਵੀ ਮੈਂ ਲਖਵਾਰ ਆਖਾਂ ਮੈਂ ਧੀ ਦਾ ਦਰਬਾਰ ਪਿਆ ਪੜਦਾ ਧੀ ਦਾ ਦਰਬਾਰ ਪਿਆ ਪੜਦਾ ਮਾਂ ਗਈ ਸਹਾਬੀ ਦੇ ਦਰਬਾਰ ਧੀ ਆਈ ਖੜੀ ਹੈ ਸ਼ਰਾਬੀ ਦੇ ਦਰਬਾਰ ਕੈਨਾਤ ਦੀਆਂ ਸ਼ਰੀਫ ਜ਼ਾਦੀਆਂ ਰੁਲ ਕੇ ਮਰ ਵੰਜਨ ਹਾਂ ਬੀਬੀ ਆਲੀ ਦੀ ਨਾਲੈਨ ਵੀ ਸ਼ਾਮ ਨਾ ਆਵੇ ਦਰਬਾਰ ਮੀਰ ਸ਼ਾਮ ਕਾ ਮੰਜ਼ਰ ਅਜੀਬ ਥਾ ਬੀਬੀ ਕੋ ਮਿਲ ਰਹੀ ਥੀ ਵਿਰਾਸਤ ਬਤੂਲ ਇਸ ਇਲਾਕੇ ਵਾਲੇ ਤਲਵੀ ਪੌੜੀ ਤੇ ਆਉਂਦਾ ਸਾਰੇ ਜੇ ਕੋ ਨਬੀ ਮੁਹਰ ਤੇ ਚਾਹੁੰਦਾ ਬੇਗੈਰਤ ਦੇ ਹੱਥ ਵਿੱਚ ਖੇਜ਼ਰਾਂ ਦੀ ਛੜੀ ਇਹ ਜ਼ਾਕਰ ਤੁਹਾਡੇ ਅਦਬ ਤੋਂ ਪੜਦੇ ਜਾਓ ਛੜੀ ਲੱਭਾਂ ਤੇ ਲੈਂਦਾ ਬੈਠੇ ਅਲਮ ਸਾਹਮਣੇ ਨਾਲ ਮੈਂ ਦੇ ਦਰਮਿਆਂ ਨਾ ਝੂਠ ਬੋਲਾਂ ਮੁਜਰੇ ਮੋਵਾਂ ਛੜੀ ਲੈਂਦਾ ਨਹੀਂ ਬੈਠਾ ਮਰੇਂਦਾ ਬੈਠਾ ਮਿੰਬਰ ਦੀ ਕਸਮੇ ਛੜੀ ਫਿਰਾ ਉਹਦੇ ਲੱਭਾਂ ਤੇ ਨਹੀਂ ਪਈ ਲੱਗਦੀ ਭੈਣ ਦੇ ਹੱਥ ਲੱਗਦੀ ਪਈ ਇਵੇਂ ਫਿਜ਼ਾ ਦਵਾਈ ਨਾ ਏ ਨਮਾਰ ਮੈਂ ਦੇ ਪਾਲਣ ਵਾਲੀ ਮਾਂ ਆਦੀ ਮੈਂ ਦੇ ਦੀਆਂ ਏ ਵੀ ਇਹ ਲਭਾਉਂਦੇ ਆਏ ਮੁਹੰਮਦ ਲਖਵਾਰ ਲਖਵਾਰ ਜੀ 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 ਮੈਂ ਲਖਵਾਰ ਆਖੇ ਤਾਂ ਕਰਬਲਾ ਵੀ ਬਣਦੀ ਹੈ ਮੈਂ ਲਖਵਾਰ ਜੀ ਬਿਸਮਿਲ੍ਲਾ ਮੈਂ ਲਖਵਾਰ ਆਖਾਂ ਦੀ ਨਮਾਰ ਮੈਂ ਇਹ ਲਭ ਮੁਹੰਮਦ ਚੁਮਨ ਈ ਬੇਗੈਰਤ ਹਯਾਤੀ ਹੋ ਵੀ ਕੋਈ ਹਯਾ ਨਹੀਂ ਕੀਤਾ ਕੋਈ ਹਯਾ ਨਿਸ ਕੀਤਾ ਜੇ ਨਹੀਂ ਕੋਈ ਹਯਾ ਨਹੀਂ ਕੀਤਾ ਸ਼ਿਮਰ ਦੋ ਨਿਛਲ ਸ਼ਿਮਰ ਦੋ ਲੈ ਕੇ ਆ ਤੇ ਕਾਤਲ ਭੇਜਾਵੇਂ ਨੀ ਨਾਮ ਖੇਲ ਵਲਜਨ ਬੱਚੜੇ ਮਰੇ ਨੀ ਸ਼ਿਮਰ ਦੇ ਹੀ ਸਭ ਤੋਂ ਪਹਿਲੇ ਅਕਬਰ ਦੇ ਕਾਤਲ ਦਾ ਨਾਂ ਚਾਏ ਅਕਬਰ ਦਾ ਕਾਤਲ ਅਕਬਰ ਦਾ ਸਰ ਜਾ ਕੇ ਉੱਥੋਂ ਆ ਗੁਜ਼ਰੇ ਜਿੱਥੇ ਅਕਬਰ ਦੀ ਬੁੱਢੜੀ ਮਾਂ ਖੜੀ ਆਈ ਆ ਇਹਨੇ ਕਰਬਲਾ ਦੋ ਮੂੰਹ ਕਰਕੇ ਆਦੀ ਅਕਬਰ ਤੂੰ ਦੱਸਾ ਮਾਂ ਚੋਖਾ ਜੀ ਹੋਣਾਈ ਆਦੀ ਮੈਂ ਲਾਲ ਦਨ ਕਾਤਲ ਨਾਮ ਪਿਆ ਗਿਣਦੇ ਜਮਾ ਜੀਂਦੀ ਆਈ ਆਦੀ ਮਰ ਗਈ ਦਨ ਕਾਤਲ ਕੋਈ ਨਾਮ ਗਿਣਦੇ ਸ਼ਾਬਾਸ਼ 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 ਮੈਂ ਲਖਵਾ ਰੱਖ ਆਦੀ ਮਰ ਗਈ ਵਾਂ ਤਨ ਕਾਤਲ ਕੋਈ ਨਾਮ ਗਿਲਦਾ ਨਾ ਦੇਖਾਂ ਆਉਣ ਦਾ ਕਾਤਲ ਆਏ ਇਨਾਮ ਗਿਲ ਕੇ ਤੁਰ ਗਈ ਆ ਮੁਹੰਮਦ ਦਾ ਕਾਤਲ ਆਏ ਅੱਬਾਸ ਦਾ ਕਾਤਲ ਆਏ ਅਸਗਰ ਦਾ ਕਾਤਲ ਆਏ ਕਾਸਿਮ ਦਾ ਕਾਤਲ ਇਵੇਂ ਕਾਤਲ ਆਉਂਦੇ ਰਹੇ ਇਨਾਮ ਤੋਂ ਰੁਸਦਰ ਆਏ ਆਖਿਰ ਤੇ ਉਹ ਹਰਾਮੀ ਆਏ ਜੇ ਕਾਬਾ ਦੀਨ ਦਾ ਢਾਇਆ ਕੌਣ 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 ਸ਼ਿਮਰ ਤੇ ਬੇਗੈਰਤ ਸ਼ਿਮਰ ਬੇਗੈਰਤ ਬੇਸ਼ਮਾਰ ਇਹ ਬੇਗੈਰਤ ਸਾਹਮਣੇ ਆ ਖੜਿਆ ਤੇ ਦੱਸਣਾ ਕਿਆ ਇਨਾਮ ਲੈਵਾਂ ਆਦੇ ਢੇਰ ਇਨਾਮ ਦੇ ਅਜ਼ੀਜ਼ ਇਨਾਮ ਨੀ ਤੈ ਜ਼ਮੀਨ ਤੇ ਸੱਟ ਛੋੜੇ ਆਦੇ ਕਿਹੜਾ ਕੰਮ ਕੀਤਾ ਇਹ ਬੇਗੈਰਤ ਆਦੇ ਮੈਂ 1.25 ਲੱਖ ਨਬੀ ਦਾ ਕਾਤਲ ਇਹ ਆਦੇ 1.25 ਲੱਖ ਨਬੀ ਦਾ ਕਾਤਲ ਕਹਿੰਦਾ ਕਾਤਲ ਆਦੇ ਮੈਂ ਹੁਸੈਨ ਦਾ ਕਾਤਲ ਇਸ ਇਲਾਕੇ ਵਾਲੇ ਹੁਸੈਨ ਦਾ ਨਾਮ ਆਇਆ ਦੇ ਕੋਈ ਗਵਾਹ ਹੈ ਤਾਂ ਪੇਸ਼ ਕਰ ਰੱਖੇ ਜਿਗਰ ਤੇ ਹੱਥ ਗਵਾਹ ਦਾ ਨਾਮ ਆਇਆ ਦੇ ਵੀ ਆ ਕਿਹੜੇ ਮੰਗਦੇ ਨੂੰ ਦਰਬਾਰ ਚਾਹੇ ਖੜੇ ਨ ਇਹ ਬੇਗੈਰਤ ਆਦੇ ਗਵਾਹ ਕੌਣ ਆਦੇ ਗੈਰ ਨਹੀਂ ਇਹ ਕਦੀਏ ਬਈ ਮੇਰੇ ਆਦੇ ਧੀ ਖੰਜਰ ਚ ਹੱਥ ਪੈਂਦੀ ਆਈ ਭੈਣ ਕੁਰਾਨ ਲਿਖੈਂਦੀ ਆਈ ਆਦੀ ਰਹੀਏ ਨਮਾਰੀ ਦੇ ਛੁਡਾਵਣ ਨਾਲ ਸ਼ਾਬਾਸ਼ ਸ਼ਾਬਾਸ਼ ਹਜ਼ਰ ਕੋ ਮਿਲ ਸਹੀ ਅਦਾ ਹਜ਼ਰ ਕੋ ਮਿਲ ਦਾ ਮੈਂ ਲਖਵਾਰ ਇਹ ਹੱਕ ਹੈ ਗਰੀਬਾਂ ਦੇ ਗਮੇ ਚ ਆਵਾਜ਼ ਆਉਂਦੀ ਹੈ ਛੁਡਾਵਣ ਵਾਲੇ ਮਾਰੇ ਗਏ ਧੀ ਇੱਕ ਧੀ ਖੜੀ ਹੈ ਵੀ ਇਹ ਗਵਾਈ ਦੀ ਭੈਣ ਇਹ ਨਾਮ ਖਿਲ ਕੇ ਤੁਰ ਗਈ ਆ ਹੋਣੀ ਬੇਗੈਰਤਾ ਦੇ ਦਸਾ ਮਿਸਲ ਖਾਨ ਕਿੱਥੇ ਮਿਸਲ ਪੇਸ਼ ਕਰ ਮਿਸਲ ਦਾ ਨਾਮ ਹੈ ਮਿਸਲ ਖਾਨ ਮਿਸਲ ਪੜ੍ਹਨੀ ਸ਼ੁਰੂ ਕੀਤੀ ਹੈ ਕੋਈ ਸੈਯਦ ਬੈਠੇ ਤਾਂ ਮਾਫ ਕਰਾ ਇੱਕ ਵਾਰੀ ਹੁਸੈਨ ਦਾ ਨਾਂ 9 ਵਾਰੀ ਲੁੱਟੀ ਹੋਈ ਭੈਣ ਦਾ ਨਾਂ ਜਿੱਦਾਂ ਮਿਸਲ ਖਤਮ ਹੋਈ ਹੈ ਲੈ ਕੇ ਆਦੇ ਕਿੱਥਾਂ ਖੜੀ ਹੈ ਨਮਾਜ਼ੀ ਦੀ ਭੈਣ ਉਸ ਵੇਲੇ ਮੇਰੀ ਸੈਨ ਫਿਜ਼ਾ ਦੀ ਕਣ ਤੋਂ ਮੱਥਾ ਚਾਏ ਉੱਚਾ ਵੈਣ ਕਰਕੇ ਆਦੀ ਆ ਮੌਤ ਵੈਂਦੀ ਮੈਂ ਉਜੜੀ ਕੋ ਤੇ ਤੇਰੇ ਨਾਲ ਨਾ ਬੋਲਣਾ ਪਾਉਂਦਾ ਮੇਰੇ ਦਰਦ ਕਲਾਮ ਦੇ ਸੁਣਨ ਕੀ ਦੇਗੀ ਏ ਬਾਬਾ ਜਗ ਤੋਂ ਲਹਿੰਦਾ ਦੀ ਖੜੀਏ ਜਿਵੇਂ ਨਾ ਜਾਈ ਮੈਂ ਉਜੜੀ ਦਾ ਤੇ ਮੇਰਾ ਗਾਜ਼ੀ
ਜੀ ਦਾ ਲੱਖ ਵਾਰ ਲੱਖ ਵਾਰ ਲੱਖ ਵਾਰ ਕਰਨ ਮਾਤਮ ਕਰਨ ਮਾਤਮ ਕਿਉਂ ਸੀ ਨਾ ਪਿਆਰਾ ਕੀਤੀ ਬੈਠੇ ਜਿਹੜੇ ਮਾਤਮੀ ਬੈਠੇ ਹੋਏ ਆ ਇਹ ਆਦੇ ਕਿੱਥੇ ਨਮਾਜ਼ੀ ਦੀ ਬਹਿਣ ਆਦੇ ਕੰਡ ਦੇ ਪਿੱਛੋਂ ਇਹ ਜ਼ੈਫਾ ਦੀ ਕੰਡ ਦੇ ਪਿੱਛੋਂ ਕੰਡ ਦਾ ਉਹ ਲੱਗਦੀ ਖੜੀ ਹੈ ਦਾਦੇ ਹੋਰਾਂ ਦੇ ਦਰਜਾਤ ਬੁਲੰਦਾਂ ਵੇਲੇ ਪੜਦੇ ਰਹਿੰਦੇ ਆ ਇਹ ਆਦੇ ਮੇਰੇ ਦਰਬਾਰ ਪਰਦੇ ਦੀ ਲੋੜ ਕੋਈ ਨਹੀਂ ਫਿਰ ਜਾ ਅੱਖ ਜਗ ਪਾਤੀ ਹੈ ਬਕਵਾਸ ਬੰਦ ਕਰ ਮੈਂ ਜ਼ੁਬਾਨ ਛਿਖਿਲਸਾਂ ਕੁਜਾ ਹਰਾਮੀ ਕੁਜਾ ਤਤਹੀਰ ਦੀ ਮਾਲਕ ਜਦੋਂ ਹੀ ਨਿੱਠੇ ਨਹੀਂ ਹਟਦੀ ਸਿਪਾਹੀ ਕੋ ਆਦੇ ਤਾਜ਼ੀਆਂ ਨਾ ਮਾਰ ਉਹ ਮਾਫ ਕਰੇ ਸੈਦੋ ਸਿਪਾਹੀ ਤਾਜ਼ੀਆਂ ਨਾ ਜਾਏ ਦੁਆ ਮੰਗੀ ਕਰੋ ਇਸ਼ਾਲਾ ਔਖੇ ਵੇਲੇ ਕਹਿੰਦਾ ਕੋਈ ਲੱਗਦਾ ਹੋਵੇ ਅੰਮਾ ਤੁਮੀ ਆਓ ਫਿਜ਼ਾ ਨਹੀਂ ਨਿੱਠੇ ਜਿੱਥਾ ਹਬਸ਼ੀ ਕੁਰਸੀਆਂ ਤੇ ਬੈਠੇ ਆਏ ਆਦੀ ਪਈਏ ਹਬਸ਼ੀਆਂ ਤੁਹਾਡੀ ਗੈਰਤ ਮੁੱਕ ਗਈ ਹੈ ਕਿਆ ਬਾਤ ਯਾਰ ਕਿਆ ਬਾਤ ਕਰਬਲਾ ਵੀ ਬਣਦੀ ਹੈ ਮੈਂ ਲੱਖ ਵਾਰ ਅੱਖਾਂ ਵਾਜਾਂ ਦੀ ਹਬਸ਼ੀਆਂ ਤੁਹਾਡੀ ਗੈਰਤ ਮੁੱਕ ਗਈ ਹੈ ਹਬਸ਼ੀਆਂ ਦਿਨ ਗੈਰਤ ਦੇ ਤਾਨੇ ਜੋ ਰਹਿੰਦੀ ਤੂੰ ਕੌਣ ਬੀਬੀਆਂ ਦੀਆਂ ਪੁੱਛ ਸਕਦੀਆਂ ਕਿੱਥੋਂ ਪਏ ਆਉਂਦੇ ਹੋ ਦਿਨ ਹਬਸ਼ ਬੀਬੀਆਂ ਦੀਆਂ ਪੁੱਛ ਸਕਦੀਆਂ ਤੁਹਾਡੇ ਬਾਦਸ਼ਾਹ ਦਿਨ ਅਦਿਨ ਅਸ਼ਕਬੂਸ ਬੀਬੀਆਂ ਦੀਆਂ ਜੀਂਦਾ ਹੈ ਜਾਂ ਮਰ ਗਈ ਆਦਨ ਮਰ ਗਿਆ ਬੀਬੀਆਂ ਦੀਆਂ ਪੁੱਛ ਸਕਦੀਆਂ ਉਹਦਾ ਕੋਈ ਪੁੱਤਰੀ ਆਈ ਆਦਨ ਪੁੱਤਰ ਕੋਈ ਨਾ ਕਦੀ ਆਈ ਜਿਹਦਾ ਨਾਮ ਹੈ ਮੋਹਨ ਬੀਬੀਆਂ ਦੀ ਸ਼ਾਹੀ ਕਰੇਂਦੀ ਉਸੀ ਆਦਨ ਸ਼ਾਹੀ ਨਹੀਂ ਕਰੇਂਦੀ ਮਦੀਨੇ ਹਾਲਾਂ ਦੇ ਬਰਤਨ ਧੋਂਦੀ ਕੋਈ ਉਹ ਜੇ ਲਜ ਪਾਓ ਲੈਣ ਜਿਹੜੇ ਬਾਣੀ ਨਹੀਂ ਮਾਓ ਸਲੇ ਲੈਣ ਸ਼ਾਬਾ ਸ਼ਾਬਾ ਇਸ ਇਲਾਕੇ ਵਾਲੇ ਬੀਬੀਆਂ ਦੀ ਅਗਰ ਉਹ ਮਹਿਮੂਨ ਆਈ ਥਾਈ ਮਿਲ ਵਜੇ ਸੁਣਾਉਣ ਗਿਲ ਸੋ ਅਦਨ ਅਲਮਾਉਣ ਕਰ ਕੁਜਾ ਸ਼ਰਾਬੀ ਦਾ ਦਰਬਾਰ ਕੁਜਾ ਸੈਦਾ ਦੀ ਕਨੀਰ ਜਿੰਨਾ ਡਿੱਟੇ ਨਹੀਂ ਸੁਣਾਉਣ ਦੇ ਬੀਬੀਆਂ ਦੀ ਕੋਈ ਬੁੱਢੜਾ ਹਬਸ਼ੀ ਹੈ ਤਾਂ ਸਾਹਮਣੇ ਆਵੇ ਅੰਮਾ ਤਮੀ ਉਹ 150 ਸਾਲ ਦਾ ਜ਼ਈਫ ਸਾਹਮਣੇ ਆਏ ਬੀਬੀਆਂ ਦੀ ਤੂੰ ਤਾਂ ਜਾਣਦਾ ਜਦੋਂ ਮਹਿਮੂਨਾ ਦੁਨੀਆਂ ਤੇ ਆਈ ਆਈ ਉਸ ਵੇਲੇ ਉਹਦੀ ਪੈਦਾਇਸ਼ੀ ਅਲਾਮਤ ਕਿਹੜੀ ਆਈ ਅਦੇ ਚਾਦਰ ਸਾਹ ਸੱਜਿਆ ਤੇ ਲਿਖਾ ਹੋਇਆ ਹਾਜ਼ਰੀ ਜਾਰੀਅਤ ਸੈਯਦਾ ਅੰਮਾ ਤੁਮੀ ਮਾਫ ਕਰਾਇਆ ਹੱਥ ਬੱਧੇ ਹੋਇਆ ਇਹਨ ਮਹਿਮੂਨ ਆਈ ਹੱਥ ਵਧਾਇ ਆਦਿ ਖੜੀ ਹੁਣ ਸੁਣਿਆ ਮਹਿਮੂਨ ਮੈਂ ਸ਼ਾਬਾਸ਼ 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 ਜੀ ਹਾਂ ਜੀ ਮੈਂ ਲਖਵਾ ਰੱਖ ਜਾਈ ਇਹਦੇ ਪਰਦੇ ਜਿਹੜਾ ਪਤਾ ਲੱਗਾ ਜੋ ਮਹਿਮੂਨ ਹੈ ਇਹਨੇ ਤਲਵਾਰ ਕੱਢੀ ਇਸ ਆਦੇ ਮਹਿਮੂਨ ਹੈ ਸਰ ਝਿੱਕਾ ਕਰ ਬੜਾ ਮਰਸੀ ਆਈ ਤੀ ਭੈਣਾ ਭੈਣ ਪੁਰਾਣਾ ਜਿਹੜੇ ਮਾਤਮੀ ਬੈਠੇ ਨੇ ਮਹਿਮੂਨ ਹੈ ਸਰ ਝਿੱਕਾ ਕਰ ਬੀਬੀਆਂ ਦੀਆਂ ਕਿਉਂ ਆਦੇ ਹੀ ਵਾਸਤੇ ਮਰੇ ਨਾ ਬੀਬੀ ਕੁਛ ਛੋੜੇ ਨਾ ਸ਼ਰਾਬੀ ਦੇ ਦਰਬਾਰ ਆਵੇ ਉੱਚਾ ਵਾਇਣ ਆਏ ਉੱਚਾ ਨ ਬੋਲ ਕੱਲੀ ਨਾਲ ਹੀ ਦੀਦੀ ਆਈ ਵਧੀ ਜਦੋਂ ਪਤਾ ਲੱਗਾ ਜੋ ਬੀਬੀ ਕਹਿੰਦੇ ਆਦ ਨਸਾ ਤਾਂ ਸਹੀ ਹੁਸੈਨ ਕਿਲ ਗਈ ਹੈ ਇਹਨੇ ਰੋਂਦੀ ਆਈ ਫਿਜ਼ਾ ਮੂੰਹ ਤੇ ਪਿੱਟਣਾ ਸ਼ੁਰੂ ਕੀਤਾ ਹੈ ਉੱਚਾ ਵਾਇਣ ਕਰਕੇ ਆਦੀ ਖੜੀ ਹੈ ਮੇਰਾ ਪੀਰ ਕੁਸ ਗਏ ਸ਼ਾ ਪੀਰ ਕੁਸ ਗਏ ਸਹਾਰਾ ਜਾਈਆਂ ਬਣ ਕੈਦੀਆਂ ਆਈਆਂ ਲਖਵਾਰ ਸਹਾਰਾ ਜਾਈਆਂ ਬਣ ਕੈਦੀਆਂ ਆਈਆਂ ਆਦਿ ਕਰੀਏ ਰਹੀਏ ਦਰੋਹੀਆਂ ਦੇ ਦੀ ਦੇਠੀ ਦੇ ਦਰ ਤੇ ਕਈ ਵਾਰੀ ਗਈ ਹੈ ਵੀਰਾਂ ਦੇ ਸਰ ਤੇ ਅਨਤੁਲਾਹ ਅਲਾ ਕੌਮ ਜ਼ਾਲਮੀਨ ਮਸ਼ਾਅ